हाँ जी मित्रों, स्वागत है तुहाडा अपने चैनल रणजीत फार्मर ब्लॉग विच। ते अज लैके आया न्यू ब्लॉग। अज जपनूर नूं दवाउण चले सी पटियाले दवाई। ते ਉਹਦਾ ਪਹਿਲੀ ਦਵਾਈ ਉਹ ਰੇਖੀ ਡਾਕਟਰ ਤੇ ਦਵਾਈ ਸੀ ਤੇ ਹੁਣ ਵੀ ਉਹਦੇ ਚੱਲੇ ਸੀ। ਤੇ ਅੱਜ ਸਵੇਰੇ ਸਵੇਰੇ ਬੱਸ ਵਿੱਚ ਜਾ ਰਹੇ ਸੀ ਤੇ ਆ ਕੇ ਘਰ ਦਾ ਕੰਮ ਕੁਮ ਕਰਨਾ, ਜਲਦੀ ਜਲਦੀ ਤਿਆਰ ਹੋ ਕੇ ਜਾ ਰਹੇ ਹਾਂ ਪਟਿਆਲੇ। ਦਿਖਾਉਂਦਾ ਤੁਹਾਨੂੰ ਹੌਸਪੀਟਲ। ਜੱਪ ਦਵਾਈ ਲੈਣ ਆਈ ਵੀ ਅੱਜ ਹੌਸਪੀਟਲ 'ਚ। ਕੀ ਹੋਇਆ ਵਾ? ਖੰਘ ਜ਼ੁਕਾਮ ਪਹਿਲਾਂ ਵੀ ਆਈ ਸੀ, ਹੋਈ ਹੌਸਪੀਟਲ ਆ। ਦੇਖ ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਹੌਸਪੀਟਲ ਦੇ ਅੰਦਰ। ਤੇ ਇਹ ਹੈਗਾ ਡਾਕਟਰ ਰੇਖੀ ਦਾ ਹੌਸਪੀਟਲ। ਬਹੁਤ ਵਧੀਆ ਹੌਸਪੀਟਲ ਆ। ਬੱਚਿਆਂ ਨੂੰ ਦਵਾਈ ਬਹੁਤ ਵਧੀਆ ਤਰੀਕੇ ਨਾਲ ਟਰੀਟ ਕਰਦੇ ਨੇ ਉਰੇ। ਇਹ ਆਊਟਸਾਈਡ ਆ, ਇਹ ਆਫਿਸ ਰੂਮ ਆ। ਉਰੇ ਰਿਸੈਪਸ਼ਨ ਤੇ ਫੀਸ ਲੱਗਦੀ ਹੈ ਤੇ ਅੰਦਰ ਡਾਕਟਰ ਦੇਖਦੇ ਨੇ। ਤੇ ਦਵਾਈ ਕੈਮਿਸਟ ਦੀ ਦਵਾਈ ਅੰਦਰ ਆ ਮਿਲਦੀ। ਅਸੀਂ ਹੌਸਪੀਟਲ ਵਿੱਚੋਂ ਜਪਨੂ ਨੂੰ ਦਵਾਈ ਦਵਾ ਕੇ ਆ ਗਏ ਸੀ ਤੇ ਹੁਣ ਖੇਤ ਵਿੱਚ ਆਏ ਸੀ। ਹੁਣ ਮੈਂ ਲਾਉਣ ਲੱਗਿਆ ਸੀ ਮਿਰਚਾਂ, ਤੇ ਉਹਦੇ ਬਾਅਦ 'ਚੋਂ ਮਿਰਚਾਂ ਲਾ ਕੇ ਬਰਸੀਨ ਦਾ ਕੰਮ, ਵੱਢਣ ਦਾ ਕੰਮ ਕਰਕੇ ਬਰਸੀਨ ਢੋ ਕੇ ਟੋਕਾ ਕਰਨਾ ਸੀ ਤੇ ਪਰਾਲੀ ਵਿੱਚੇ ਟੁਕਣੀ ਸੀ। ਬੰਦ ਕਰ ਦੇ। ਅਗਲੇ ਦਿਨ ਅਸੀਂ ਦੁਪਹਿਰ ਨੂੰ ਵਲੌਗ ਬਣਾਇਆ ਤੇ ਮਸ਼ੀਨ ਦੀ ਰਿਪੇਅਰ ਕਰਨ ਲੱਗੇ ਵੇ ਹਾਂ। ਇਹਦੇ ਮਸ਼ੀਨ ਦੇ ਬਾਸਕਟ ਥੱਲੋਂ ਕੱਸ ਦਿੱਤੀ ਤੇ ਆਪਣਾ ਝਾਰਨਾ ਵੀ ਪਾ ਦਿੱਤਾ ਵਿੱਚ। ਬਲੇਟ ਇੱਕ ਦਿਨ ਵਿੱਚ ਬਲੇਟ ਖੋਲ੍ਹਦੇ ਤੇ ਥ੍ਰੈਸ਼ਰ ਤੇ ਇੱਕ ਦਿਨ ਵਿੱਚ ਬਲੇਟ ਕੱਸ ਦਿੱਤੇ। ਤੇ ਗਾਹਾਂ ਦਾਣੇ ਵਾਲਾ ਝਾਰਨਾ ਬੈਰਿੰਗ ਨਵੇਂ ਪਾਉਣੇ ਨੇ। ਬਾਕੀ ਮਸ਼ੀਨ ਦੇ ਫਿੰਗਰਾਂ ਕੱਸ ਕੇ ਵਿੱਚ ਸਟਿਪ ਫਿੱਟ ਕਰ ਦਿੱਤੀ ਹੈ ਤੇ ਉਹ ਅੱਗੇ ਦਿਖਾਵਾਂਗੇ ਸਟਿਪ ਫਿੱਟ ਕਰਦੇ। ਤੇ ਹੁਣ ਉਹਦੇ ਬਾਅਦ 'ਚੋਂ ਟਰੈਕਟਰ ਦਾ ਕੰਮ ਕਰਾਵਾਂਗੇ ਤੇ ਆਹ ਰੀਲ ਦਾ ਵੀ ਕਰ ਦਿੱਤਾ ਓਕੇ ਕੰਮ। ਬਾਕੀ ਜੇ ਵੀਡੀਓ ਵਧੀਆ ਲੱਗਦੀ ਹੋਵੇ ਤਾਂ ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ ਤੇ ਚੈਨਲ 'ਤੇ ਨਵੇਂ ਸਬਸਕ੍ਰਾਈਬ ਕਰ ਲਓ।